ਇਸ ਵੇਲੇ ਦੀ ਵੱਡੀ ਖਬਰ ਪੀਐਮ ਮੋਦੀ ਦੀ ਪਟਿਆਲਾ ਰੈਲੀ ਤੋਂ ਪਹਿਲਾਂ ਹੀ ਹੰਗਾਮਾ ਹੋ ਗਿਆ। ਦੱਸ ਦਈਏ ਕਿ ਕਿਸਾਨਾਂ ਨੇ ਹੰਸਰਾਜ ਹੰਸ ਦੀ ਗੱਡੀ ਨੂੰ ਘੇਰਾ ਪਾ ਲਿਆ ਤੇ ਗੱਡੀ ਦੇ ਸ਼ੀਸ਼ੇ ਵੀ ਭੰਨ ਤੋੜ ਕੀਤੀ ਗਈ ਹੈ ਗੱਡੀ ਦੇ ਸ਼ੀਸ਼ਿਆਂ ਦੀ। ਦੱਸ ਦਈਏ ਕਿ ਇਸ ਦੌਰਾਨ ਇੱਕ ਕਿਸਾਨ ਗੰਭੀਰ ਜ਼ਖਮੀ ਹੋਇਆ ਜਿਸ ਨੂੰ ਕਿ ਬਾਕੀ ਕਿਸਾਨਾਂ ਦੇ ਵੱਲੋਂ ਮੁੱਢਲੀ ਸਹਾਇਤਾ ਦਿੱਤੀ ਗਈ ਹੈ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਇੱਕ ਕਿਸਾਨ ਗੰਭੀਰ ਫੱਟੜ ਹੋਇਆ ਜਿਸਦੇ ਕਿ ਆਲੇ ਦੁਆਲੇ ਬਾਕੀ ਦੇ ਕਿਸਾਨ ਖੜੇ ਨੇ ਅਤੇ ਉਸਦੀ ਮਦਦ ਕਰ ਰਹੇ ਨੇ। ਦੱਸ ਦਈਏ ਕਿ ਜਿਵੇਂ ਹੀ ਹੰਸ ਰਾਜ ਹੰਸ ਪਟਿਆਲਾ ਰੈਲੀ ਦੇ ਵਿੱਚ ਸ਼ਾਮਿਲ ਹੋਣ ਲਈ ਜਾਂਦੇ ਨੇ ਤਾਂ ਗੱਡੀ ਦੇ ਵਿੱਚ ਹੀ ਤਾਂ ਕਿਸਾਨਾਂ ਦੇ ਵੱਲੋਂ ਉਹਨਾਂ ਦਾ ਪਿੱਛਾ ਕੀਤਾ ਜਾਂਦਾ ਹੈ, ਕਿਸਾਨਾਂ ਦੇ ਵੱਲੋਂ ਹਮਲਾ ਕੀਤਾ ਜਾਂਦਾ ਹੈ, ਗੱਡੀ ਦੇ ਸ਼ੀਸ਼ਿਆਂ ਦੀ ਭੰਨ ਤੋੜ ਕੀਤੀ ਗਈ ਹੈ। ਤਾਂ ਇਸ ਦੌਰਾਨ ਇੱਕ ਕਿਸਾਨ ਗੰਭੀਰ ਜ਼ਖਮੀ ਹੋਇਆ। ਪਟਿਆਲਾ ਆ ਰਹੇ ਨੇ ਅੱਜ ਪੀਐਮ ਮੋਦੀ ਅਤੇ ਕੁਝ ਹੀ ਦੇਰ ਬਾਅਦ ਜੋ ਕਿ ਜਨਤਾ ਨੂੰ ਸੰਬੋਧਨ ਕਰਨਗੇ ਪੋਲੋ ਗਰਾਊਂਡ ਵਿਖੇ, ਪਟਿਆਲਾ ਦੇ ਪੋਲੋ ਗਰਾਊਂਡ ਵਿਖੇ ਮਹਾਰਾਣੀ ਪਰਨੀਤ ਕੌਰ ਦੇ ਹੱਕ ਦੇ ਵਿੱਚ ਰੈਲੀ ਹੈ। ਅੱਜ ਪੀਐਮ ਮੋਦੀ ਰੈਲੀ ਕਰਨ ਦੇ ਲਈ ਆ ਰਹੇ ਨੇ ਤੇ ਜਨਤਾ ਨੂੰ ਸੰਬੋਧਨ ਕਰ ਰਹੇ ਨੇ ਕੁਝ ਹੀ ਸਮੇਂ ਬਾਅਦ। ਤਾਂ ਇਸ ਤੋਂ ਪਹਿਲਾਂ ਹੀ ਵੱਡਾ ਹੰਗਾਮਾ ਹੋ ਜਾਂਦਾ ਹੈ, ਹੰਸ ਰਾਜ ਹੰਸ ਦੀ ਗੱਡੀ ਨੂੰ ਘੇਰਾ ਪਾ ਲਿਆ ਜਾਂਦਾ ਹੈ ਅਤੇ ਸ਼ੀਸ਼ਿਆਂ ਦੀ ਭੰਨ ਤੋੜ ਕੀਤੀ ਗਈ ਹੈ। ਹੁਣ ਗੱਲ ਕਰਕੇ ਜਾਂਦਾ ਜਿਹੜਾ ਨੌ ਕਹਿੰਦਾ ਸੀ ਨਾ, 4 ਤਰੀਕ ਨੂੰ ਕਹਿੰਦਾ ਨੌ ਲਿਖ ਲੈਣਾ ਤੇ 4 ਤਰੀਕ ਤੋਂ ਬਾਅਦ ਦੇਖਾਂਗੇ। ਆ ਜਾ ਲੇਖਾ ਨੌ ਇਕੱਲੇ ਇਕੱਲੇ ਦਾ ਰੱਖਿਆ ਮੈਂ ਕਹਿੰਦਾ ਖੜੇ ਸਾਡੀ ਭੀੜ ਚ ਖੜ ਕੇ ਦੇਖਦਾ, ਗੱਲ ਕਰਕੇ ਦੇਖਦਾ ਸਾਡੇ ਤੋਂ ਇੱਕ ਫੂਡ ਬੰਦੇ ਪਤਾ ਜ਼ਖਮੀ ਹੋਇਆ ਕੋਈ। ਹਾਂ ਜ਼ਖਮੀ ਹੋਇਆ ਗੱਡੀ ਮਾਰ ਕੇ ਸਾਡਾ ਆਪਣੇ ਇੱਕ ਮਰ ਕੇ ਗਿਆ, ਸਾਡਾ ਬੰਦਾ ਇੱਥੇ ਪਿਆ ਸੀ ਗੱਡੀ ਮਾਰ ਕੇ ਉੱਥੇ ਪਿਆ ਰਿਹਾ। ਮੈਨੂੰ ਕੰਮ ਸਾਹਮਣੇ ਕਿ ਫੋਨ ਕੈਮਰਾ ਮੈਂ ਸਾਹਮਣੇ ਲਗਾ ਮਰੇ ਵੀ ਹੱਥ ਹੁੰਦੀ ਆ, ਅੱਜ ਉਹ ਗੱਲਾਂ ਕਰਦਾ ਸੀ ਇੱਕ ਤਰੀਕ ਨੂੰ ਵੋਟ ਪਾਉਣਾ ਦੋ ਤਰੀਕ ਨੂੰ ਨਹੀਂ। ਮੋਦੀ ਭਾਜਪਾ ਦੇ ਹੱਕ 'ਚ ਪ੍ਰਚਾਰ ਕਰਨ ਆ ਰਹੇ ਜਿਹੜੇ ਪਟਿਆਲੇ, ਉਹਨੂੰ ਅਸੀਂ ਸਵਾਲ ਜਵਾਬ ਕਰਨ ਵਾਸਤੇ ਉੱਥੇ ਕਿਸਾਨ ਜਥੇਬੰਦੀਆਂ ਜਾ ਰਹੀਆਂ ਤੀਆਂ। ਇੱਕ ਤਾਂ ਅਸੀਂ ਇਹੀ ਕਰਨਾ ਸੀ ਵੀ ਸਾਨੂੰ ਦਿੱਲੀ ਕਿਉਂ ਨਹੀਂ ਜਾਣ ਦਿੱਤਾ ਹੈਗਾ, ਨੈਸ਼ਨਲ ਹਾਈਵੇ ਦੇ ਉੱਪਰ ਕੰਧਾਂ ਕਿਉਂ ਕੀਤੀਆਂ, ਸਾਡੇ ਉੱਪਰ ਅੱਥਰੂ ਪੈ ਦੇ ਗੋਲੇ ਕਿਉਂ ਗਿਰ ਰਹਿ ਗਏ ਅਤੇ ਸਾਡਾ ਇੱਕ ਸ਼ੁਭ ਕਰਨ ਸ਼ਹੀਦ ਕਿਉਂ ਕੀਤਾ ਗਿਆ ਗੋਲੀ ਮਾਰ ਕੇ, ਪਰ ਸਾਨੂੰ ਪੰਜਾਬ ਪੁਲਿਸ ਉੱਥੇ ਜਾਣ ਨਹੀਂ ਦੇ ਰਹੀ। ਇਹਨਾਂ ਨੇ ਸਾਨੂੰ ਉਰੇ ਬੈਰੀਗੇਟ ਕਰਕੇ ਰੋਕ ਲਿਆ, ਜਿਵੇਂ ਕਿ ਅਸੀਂ ਕੋਈ ਬਾਹਰਲੇ ਦੇਸ਼ ਦੇ ਬੰਦੇ ਹੁੰਦੇ ਹਾਂ। ਪਤਾ ਨਹੀਂ ਉਹ ਸਵਾਲਾਂ ਤੋਂ ਕਿਉਂ ਇੰਨੇ ਭੱਜ ਰਹੇ ਨੇ, ਅਸੀਂ ਕੋਈ ਮਤਲਬ ਦੂਏ ਦੇਸ਼ ਦੇ ਬੰਦੇ ਤਾਂ ਹੈ ਨਹੀਂ ਗੇ। ਪਹਿਲਾਂ ਸਾਨੂੰ ਦਿੱਲੀ ਨਹੀਂ ਜਾਣ ਦਿਆ ਅਤੇ ਹੁਣ ਸਾਨੂੰ ਸਵਾਲ ਜਵਾਬ ਨਹੀਂ ਕਰਨ ਦੇ ਰਹੇ। ਇਹਦੇ ਕਰਕੇ ਸਾਨੂੰ ਪਤਾ ਲੱਗ ਰਿਹਾ ਵੀ ਜਿਹੜੀ ਮੋਦੀ ਹਕੂਮਤ ਹੈ ਇਹ ਸਿਰਫ ਇੱਕ ਤਾਨਾਸ਼ਾਹੀ ਰਵੱਈਆ ਬਣਾ ਰਹੀ ਹੈ ਅਤੇ ਇਹਨਾਂ ਦੇ ਐਮ ਪੀ ਜਿਹੜੇ ਖੜ੍ਹ ਰਹੇ ਨੇ ਉਹ ਵੀ ਕਹਿ ਰਹੇ ਨੇ 2 ਤਰੀਕ ਤੋਂ ਬਾਅਦ ਦੇਖਿਓ ਅਸੀਂ ਕੀ ਹਾਲ ਕਰਨਾ ਹੈ ਕਿਸਾਨਾਂ ਦਾ। ਕਿਸਾਨ ਆਗੂਆਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਹੋਇਆ ਕਿਵੇਂ, ਹੰਸ ਰਾਜ ਹੰਸ ਆਖਿਰ ਆਏ ਕਿੱਧਰੋਂ ਅਤੇ ਜਾ ਕਿੱਧਰ ਰਹੇ ਸੀ, ਆਖਿਰ ਉਹਨਾਂ ਨੂੰ ਘੇਰਾ ਪਿਆ ਕਿਵੇਂ, ਘੇਰੇ ਕਿਵੇਂ ਗਏ। ਸੋ ਪੁਲਿਸ ਫੋਰਸ ਹੈ ਜਿਹੜੀ ਉਹ ਵੀ ਲੱਗੀ ਹੋਈ ਹੈ, ਇੱਧਰ ਕਿਸਾਨ ਆਗੂ ਖੜ੍ਹੇ ਨੇ। ਬਾਈ ਜੀ ਕਿੱਧਰੋਂ ਆ ਰਹੇ ਸੀਗੇ ਹੰਸ ਰਾਜ ਅਤੇ ਕਿੱਧਰੋਂ ਜਾ ਰਹੇ ਸੀ? ਇੱਧਰੋਂ ਬਾਈ ਵਾਪਸ ਭੱਜ ਰਹੇ ਸੀਗੇ, ਇੱਧਰੋਂ ਗੱਡੀਆਂ ਵਾਪਸ ਭਜਾ ਕੇ ਲੈ ਕੇ ਜਾਂਦੇ। ਆਏ ਕਿੱਥੋਂ ਆਏ ਸੀ? ਇੱਧਰੋਂ ਆਏ ਪਟਿਆਲੇ, ਇੱਧਰੋਂ ਆਏ ਸੀ ਮੋਦੀ ਦੀ ਰੈਲੀ 'ਚ ਜਾਂਦੇ। ਅੱਛਾ, ਸਾਨੂੰ ਐਂ ਲੱਗਦਾ ਵੀ ਇਹ ਮੈਨੂੰ ਪਤਾ ਨਹੀਂ ਕਿੱਥੋਂ ਆਇਆ, ਮੈਨੂੰ ਪਤਾ ਵੀ 4 ਵਜੇ ਲੱਗੀ ਹੈ ਅਤੇ 2 ਵਜੇ ਆਏ ਨੇ, ਜਾਣ ਕੇ ਮਾਹੌਲ ਖਰਾਬ ਕਰਨ ਆਇਆ ਸੀ, ਫਿਰ ਇੱਕ ਥੋੜ੍ਹਾ ਬਾਹਰ ਰੱਖ ਕੇ ਉਹਨਾਂ ਨੂੰ ਗੁਦਵਾਨ ਕਰੀਏ। ਜਦ ਆਪਾਂ ਨੂੰ ਪਤਾ ਵੀ 4 ਵਜੇ ਮੋਦੀ ਦਾ ਪ੍ਰੋਗਰਾਮ ਆਇਆ, 1 ਵਜੇ ਆਏ 2 ਵਜੇ ਆਏ ਤਾਂ ਅਸੀਂ ਕਿਹਨੂੰ ਕਿਹਾ ਬੈਠੇ ਸੀ ਜਾਂ ਜਿਵੇਂ ਗੱਲ ਇਕੱਠੇ ਹੋ ਕੇ ਫਿਰ ਜਾ ਕੇ ਮਾਹੌਲ ਖਰਾਬ ਕਰਨਾ ਹੈ? ਸਾਡੇ ਫਿਰ ਵੀ ਸਿਆਣੇ ਕਿਸਾਨ ਕੋਈ ਸ਼ਾਂਤਮਈ, ਬਸ ਸ਼ਾਂਤਮਈ, ਇੱਕ ਨੌਜਵਾਨ ਕਿਸਾਨ ਜ਼ਖਮੀ ਹੋਇਆ ਅੰਦਰ। ਹਾਂ ਜ਼ਖਮੀ ਹੋਇਆ ਨਾ, ਗੱਡੀ ਚੱਲ ਰਹੀ ਜਾਂਦੇ ਹੀ ਨਹੀਂ ਪੂਰਾ ਸਰ, ਕਾਰਨ ਹੰਸ ਰਾਜ ਗੱਡੀ ਦੇ ਸ਼ੀਸ਼ੇ ਵੀ ਟੁੱਟੇ ਨੇ, ਉਹ ਕਿਵੇਂ ਕਿਉਂ ਹੋਇਆ? ਨਹੀਂ ਟੁੱਟੇ ਸਰ, ਗਲਤ ਗੱਲ ਆ। ਇਹ ਕਿਸਾਨ ਜਿਹੜਾ ਹੁਣ ਠੀਕ ਹੈ, ਹਾਲਾਤ ਕਿਵੇਂ? ਨਹੀਂ ਉਹ ਐਂਬੂਲੈਂਸ ਬੁਲਾਈ ਹੈ ਜੀ, ਹਾਲੇ ਉਹ ਦੇਖਦੇ ਆ ਡਾਕਟਰ ਜਿਹੜੇ।